ਮੂੰਗੀ ਆਪਣੀ ਮੂੰਗੀ ਦੀ ਦਾਲ ਜਿਹੜੀ ਬਣਦੀ ਆ ਤੇ ਉਹਦਾ ਤੜਕਾ ਬਣੀ ਜਾਂਦਾ। ਹਨੇਰਾ ਵੀ ਕਾਫੀ ਹੋ ਚੁੱਕਿਆ ਹੈ ਵੀਡੀਓ ਬਣਾਉਣ ਦੇ ਚੱਕਰ ਵਿੱਚ। ਤੰਦੂਰ ਵਾਲੀ ਰੋਟੀਆਂ ਰਹਿ ਗਈਆਂ ਕਿਉਂਕਿ ਬਾਹਰ ਹਵਾ ਚੱਲ ਰਹੀ ਬਹੁਤ ਜ਼ਿਆਦਾ। ਤੇ ਜਿਹੜੀ ਇਹ ਦਾਲ ਆ ਨਾ ਹਮੇਸ਼ਾ ਤੁਸੀਂ ਵੀ ਇਸ ਤਰ੍ਹਾਂ ਬਣਾਇਆ ਕਰੋ, ਇਹਨੂੰ ਭੁੱਲੀ ਰਹਿੰਦੇ ਕਿ ਜੇ ਮੰਨ ਲਓ ਵੀ ਆਪਣੇ ਸ਼ਹਿਰਾਂ ਦੇ ਵਿੱਚ ਹਾਰੇ ਨਹੀਂ ਹੁੰਦੇ, ਪਾਥੀਆਂ ਨਹੀਂ ਹੁੰਦੀਆਂ ਤੇ ਉਹ ਬਣਾ ਨਹੀਂ ਸਕਦੇ। ਪਰ ਇਹਨੂੰ ਮੂੰਗੀ ਦੀ ਦਾਲ ਨੂੰ ਕਦੇ ਵੀ ਕੁੱਕਰ 'ਚ ਨਾ ਬਣਾਓ ਕਿਉਂਕਿ ਗਲ ਤਾਂ ਜਾਊਗੀ, ਇਹ ਪੱਕਦੀ ਨਹੀਂ ਹੈਗੀ। ਤੁਸੀਂ ਇੱਕ ਵਾਰ ਇਹਨੂੰ ਇਸ ਤਰ੍ਹਾਂ ਹੀ ਖੁੱਲੀ ਰਹਿਣ ਕਿ ਦੇਖੋ ਦਾਲ ਦਾ ਟੇਸਟ ਨਾ ਜ਼ਿਆਦਾ ਬਦਲ ਜੂਗਾ ਨਾ, ਬਹੁਤ ਜ਼ਿਆਦਾ। ਦੁਬਾਰਾ ਥੋੜਾ ਕੁੱਕਰ ਵਾਲੀ ਦਾਲ ਖਾਣ ਨੂੰ ਜੀ ਨਹੀਂ ਕਰੂਗਾ। ਸਾਡੇ ਤਾਂ ਨਹੀਂ ਕੋਈ ਖਾਂਦਾ, ਜੇ ਕਿਤੇ ਐਮਰਜੈਂਸੀ ਬਣਾਉਣੀ ਪਏ ਤਾਂ ਅਸੀਂ ਦਾਲ ਨਹੀਂ ਬਣਾਉਂਦੇ ਕਿਉਂਕਿ ਕੁੱਕਰ ਵਾਲੀ ਦਾਲ ਤੁਹਾਨੂੰ ਬਿਲਕੁਲ ਸਵਾਦ ਨਹੀਂ ਲੱਗਦੀ। ਤੇ ਦੇਖੋ ਤੁਸੀਂ ਬਿਲਕੁਲ ਕੋਲ ਜਾਂਦੀ, ਜਮਾ ਨਹੀਂ ਬਦਲਦਾ ਕਿ ਕੀ ਕੁਛ ਹੈ ਵਿੱਚ ਇਹਦੇ। ਤੰਦੂਰ ਵਾਲੀਆਂ ਰੋਟੀਆਂ ਦੇ ਨਾਲ ਚੁੱਲ੍ਹੇ ਵਾਲੀਆਂ ਰੋਟੀਆਂ ਵੀ ਕੈਂਸਲ ਹੋਵਾਂ, ਹਵਾ ਚੱਲ ਪਈ। ਇਸ ਕਰਕੇ ਵੀਡੀਓ ਬਣਾਉਣ ਦੇ ਚੱਕਰ ਵਿੱਚ ਥੋੜਾ ਜਿਹਾ ਹਨੇਰਾ ਹੋ ਗਿਆ। ਵੀਡੀਓ ਵਾਲਾ ਕੰਮ ਵੀ ਕੋਈ ਸੌਖਾ ਨਹੀਂ ਹੈ, 2.5-3 ਘੰਟੇ ਵੀਡੀਓ ਤੇ ਲੱਗ ਜਾਂਦੇ ਆ। ਪਰ ਜਦੋਂ ਮਿਹਨਤ ਦਾ ਫਲ ਨਹੀਂ ਬੁਰਾ ਮਿਲਦਾ ਆਪਾਂ ਨੂੰ, ਉਦੋਂ ਵੀ ਬਹੁਤ ਦੁੱਖ ਹੁੰਦਾ ਹੈ। ਜਮਾਂ ਇਸ ਤਰ੍ਹਾਂ ਜਮਾਂ ਭੁੱਲ ਜਾਂਦੀ। ਤੁਸੀਂ ਦੇਖਿਓ ਕਦੇ ਕੁੱਕਰ ਦੀ ਜਿਹੜੀ ਦਾਲ ਹੋਊਗੀ ਨਾ ਇਸ ਤਰ੍ਹਾਂ ਨਹੀਂ ਹੋਊਗੀ, ਮੋਟੀ ਮੋਟੀ ਉਵੇਂ ਪਈ ਹੋਊਗੀ। ਤੁਸੀਂ ਵੀ ਕਦੇ ਬਣਾ ਕੇ ਦੇਖੋ, ਜ਼ਰੂਰੀ ਨਹੀਂ ਹਾਰੇ ਸੀ ਬਣਾਉਣੀ ਹੈ। ਜੇ ਹਾਰਾ ਨਹੀਂ ਹੈਗਾ ਤਾਂ ਸ਼ਾਇਦ ਇੱਕ ਵੀਡੀਓ ਦੇ ਵਿੱਚ ਪਾਇਆ ਹੋਇਆ ਕਿ ਚੁੱਲ੍ਹੇ ਦੇ ਵਿੱਚ ਵੀ ਗੋਹੇ ਲਾ ਕੇ ਸਿੱਧੇ ਬਣ ਜਾਂਦੀ ਆ। ਜੇ ਤੁਹਾਡੀ ਪਤੀਲੀ ਛੋਟੀ ਆ ਤਾਂ ਨਹੀਂ ਫਿਰ ਉੱਪਰ ਧਰ ਕੇ ਲੱਕੜ ਲਾਉਣੀ ਪਊਗੀ ਸਾਗ ਨੂੰ। ਪਰ ਹਾਰੇ ਦੀ ਦਾਲ ਦਾ ਟੇਸਟ ਥੋੜਾ ਜਿਹਾ ਵੱਖਰਾ ਹੁੰਦਾ। ਮੈਂ ਬਟਨ ਦਬਾ ਕੇ ਮੈਂ ਤੇ ਕੁੱਤਰ ਨਾਲ ਰੋਕਣਾ। ਕੁਛ ਫਟ ਗਿਆ ਮੈਥੋਂ। ਇਹ ਹੈਗਾ ਪਿਛਲੇ ਸਾਲ ਵਾਲਾ। ਤੇ ਦੇਖੋ ਜੀ ਆਪਣੇ ਕੋਲੇ ਪਿਛਲੇ ਸਾਲ ਵਾਲੀ ਬੱਚੇ ਦੀ ਆਪਾਂ ਕਿਸੇ ਦੀਆਂ ਬੁੱਕਾਂ ਪੁਰਾਣੀਆਂ ਲੈ ਲੈਣੇ ਤੇ ਪ੍ਰਾਈਵੇਟ ਸਕੂਲ ਦੇ ਵਿੱਚ ਨਾ ਆਮ ਹੀ ਚੱਲਦਾ ਇਹ ਕਿ ਪੁਰਾਣੀ ਬੁੱਕ ਨਹੀਂ ਲੈਣੀ, ਨਵੀਂ ਬੁੱਕ ਲੈਣੀ ਆ। ਕਿਉਂਕਿ ਇਹ ਪਹਿਲਾਂ ਵਾਲੀ ਬੁੱਕ ਦੇ ਵਿੱਚ ਹੁਣ ਵਾਲੀ ਬੁੱਕ ਦੇ ਵਿੱਚ ਅਸੀਂ ਥੋੜਾ ਜਿਹਾ ਚੇਂਜ ਕਰ ਦਿੱਤਾ ਤੇ ਬੁੱਕਾਂ ਨਵੀਆਂ ਲੈਣੀਆਂ। ਨਵੀਆਂ ਕਿਉਂ ਲੈਣੀਆਂ? ਕਿਉਂਕਿ ਇਹਨਾਂ ਨੂੰ ਇਹਦੇ 'ਚ ਪ੍ਰੋਫਿਟ ਆ। ਇਹਨਾਂ ਦਾ ਬੁੱਕ ਡਿਪੂ ਵਾਲਿਆਂ ਨਾਲ ਵੀ ਇਹਨਾਂ ਦਾ ਥੋੜਾ ਬਹੁਤਾ ਕਮਿਸ਼ਨ ਕੀਤਾ ਹੁੰਦਾ। ਤੇ ਕਦੇ ਐਂ ਤਾਂ ਸੋਚਿਆ ਨੀ ਇਹਨਾਂ ਨੇ ਕਿ ਕੋਈ ਗੱਲ ਨਹੀਂ ਬੱਚਾ ਜ਼ਿਆਦਾ ਚਿਰ ਦਾ ਪੜ੍ਹਦਾ ਤੇ ਇਹਨਾਂ ਦੇ ਕੁਝ ਕੁ ਚਾਰਜਰ ਕੱਟੇ ਜਾਣ, ਉਹ ਤਾਂ ਸਾਰੇ ਲੈਂਦੇ ਤੇ ਫਿਰ ਪੋਸਟਰ ਕਿਉਂ ਨਹੀਂ ਨਵੇਂ ਬਣਾ ਸਕਦੇ? ਸੋਚਣ ਵਾਲੀ ਗੱਲ ਆ ਕਿਉਂਕਿ ਆਪਾਂ ਨੂੰ ਲੁੱਟਣ ਵਾਸਤੇ ਬਣੇ ਹੋਏ, ਕਿਉਂਕਿ ਸਰਕਾਰਾਂ ਰਲੀਆਂ ਹੋਈਆਂ। ਹੁਣ ਉਸ ਹਿਸਾਬ ਨਾਲ ਸਕੂਲ ਖੋਲ ਦਿੱਤੇ ਵੀ ਫੀਸਾਂ ਇਕੱਠੀਆਂ ਕਰ ਲੈਣ, ਐਡਮਿਸ਼ਨਾਂ ਲੈ ਲੈਣ। ਤੇ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਸਾਰਾ ਕੁਛ ਸਾਡੇ ਵਰਗੇ ਕਮਲਿਆਂ ਨੇ ਭਰ ਦਿੱਤਾ, ਅਸੀਂ ਤਾਂ ਨਹੀਂ ਭਰਿਆ ਵੈਸੇ, ਤੇ ਵੀ ਉਦੋਂ ਬਾਅਦ ਫਿਰ ਸਕੂਲ ਬੰਦ ਕਰ ਦਿੱਤੇ। ਹੁਣ ਵੀ 31 ਮਾਰਚ ਤੱਕ। ਹੁਣ ਮੈਂ ਕਿਹਾ ਤਾਂ 22 ਨੂੰ ਐਗਜ਼ਾਮ ਸ਼ੁਰੂ ਸੀਗੇ 8th ਕਲਾਸ ਦੇ ਫਾਈਨਲ, ਤੇ ਫਿਰ ਹੁਣ 31 ਤੱਕ ਬੰਦ ਆ। ਤੇ ਦੇਖੋ ਅੱਗੇ ਕਦੋਂ ਸ਼ੁਰੂ ਹੁੰਦੇ। ਉਹੀ ਸਾਲ ਮੁਕਾਈ ਜਾਂਦੇ ਵੀ ਤਾਂ ਤੁਸੀਂ ਨਵੇੜ ਕੇ ਪਰਾਂ ਕਰੋ।
ਛੋਟੇ ਬੱਚੇ ਤਾਂ ਬਿਲਕੁਲ ਹੀ ਬੁਰੀ ਹਾਲਤ ਹੋ ਜਾਂਦੀ ਹੈ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ A ਕਿਹੜੀ ਹੈ ਤੇ B ਕਿਹੜੀ ਹੈ। ਇੰਨਾ ਬੁਰੀ ਹਾਲਤ ਹੋ ਜਾਣੀ ਜਦੋਂ 2 ਸਾਲ ਬੱਚਾ ਘਰੇ ਬੈਠ ਗਿਆ ਤੇ ਉਹਨੂੰ ਕੀ ਪਤਾ ਲੱਗੂਗਾ। 2 ਸਾਲਾਂ ਵਿੱਚ ਤਾਂ ਆਪਾਂ ਵੀ ਜਦੋਂ ਪੜ੍ਹਾਈ ਖਤਮ ਹੋ ਜਾਂਦੀ ਘਰੇ ਬੈਠ ਜਾਂਦੇ ਹਾਂ, ਆਪਾਂ ਵੀ ਅੱਧਾ ਜ਼ਿਆਦਾ ਭੁੱਲ ਜਾਂਦੇ ਹਾਂ। ਕਿਵੇਂ A ਕਿਹੜੀ B ਕਿਹੜੀ ਮਤਲਬ? ਸਾਰੀ ਲੈਂਗੁਏਜ ਹੀ ਭੁੱਲ ਜਾਣਗੇ ਵੀ ਕੀ ਚੀਜ਼ ਹੈ। ਛੋਟੇ ਬੱਚਿਆਂ ਨੂੰ ਕੁਝ ਵੀ ਅੱਛਾ। ਯਾਦ ਨਹੀਂ ਰਹਿਣਾ। ਪ੍ਰੀ ਨਰਸਰੀ ਵਾਲਿਆਂ ਦਾ ਬੜਾ ਖਰਾਬ ਹੋਇਆ। ਤੇ ਫਿਰ ਬਾਕੀ ਜਦੋਂ ਬਾਅਦ ਨਵੇਂ ਸਕੂਲ ਦੇ ਵਿੱਚ ਐਡਮਿਸ਼ਨ ਲੈਣੇ ਆ, ਜਿਹੜਾ ਕਿ ਇਹਨਾਂ ਨੇ ਟੈਸਟ ਲੈਣਾ ਹੁੰਦਾ ਬੱਚੇ ਦਾ, ਉਹ ਟੈਸਟ ਤਾਂ ਇਹਨਾਂ ਨੇ ਚੇਂਜ ਨਹੀਂ ਕੀਤਾ, ਉਹ ਤਾਂ ਉਨਾ ਹੀ ਟਫ ਪਾ ਰਹੇ ਆ। ਜਿਹੜੇ ਹਿਸਾਬ ਨਾਲ ਬੱਚੇ ਪੜ੍ਹੇ ਨਹੀਂ ਤੇ ਫਿਰ ਜਿਹੜਾ ਉਹਨਾਂ ਦਾ ਉਹ ਟੈਸਟ ਉਹ ਵੀ ਤਾਂ ਇਹਨਾਂ ਨੂੰ ਨਾਰਮਲ ਪਾਉਣਾ ਚਾਹੀਦਾ। 1 ਸਾਲ ਹੋ ਗਿਆ ਬੱਚਿਆਂ ਨੂੰ ਘਰੇ ਬੈਠੇ ਨੂੰ। ਇੱਥੇ ਤਾਂ ਸਰਕਾਰਾਂ ਧਿਆਨ ਨਹੀਂ ਦਿੰਦੀਆਂ, ਪੁੱਠੇ ਕੰਮਾਂ ਨੂੰ ਦੇਣ ਨੂੰ ਵਾਹਵਾ ਕਾਇਮ।